ਬਾਈ ਆ ਕੇ ਮੱਥਾ ਟੇਕ ਲਿਓ ਜੇ ਪੂਰਾ ਕਰਨਾ ਖਾਬ ਨੂੰ। ਕੱਲ ਸੁਪਨੇ ਦੇ ਵਿੱਚ ਵੇਖਿਆ ਸੀ ਮੈਂ ਸ੍ਰੀ ਹਰਿਮੰਦਰ ਸਾਹਿਬ ਨੂੰ। ਬਾਈ ਆ ਜਾਓ ਆਪਾਂ ਸ੍ਰੀ ਹਰਿਮੰਦਰ ਸਾਹਿਬ ਚੱਲੇ ਹਾਂ ਮੱਥਾ ਟੇਕਣ, ਅਤੇ ਤੁਸੀਂ ਦੇਖ ਲਿਓ ਰਾਸਤੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਕੁਛ ਦੇਖਣ ਨੂੰ ਮਿਲੂਗਾ ਤੁਹਾਨੂੰ, ਅਤੇ ਬਾਕੀ ਮੈਨੂੰ ਗੱਲਾਂ ਤਾਂ ਬਾਹਲੀਆਂ ਆਉਂਦੀਆਂ ਨਹੀਂ, ਤੁਸੀਂ ਆਪ ਹੀ ਦੇਖ ਲੈਣਾ ਵਾ ਵੀਡੀਓ 'ਚ ਦੇਖ ਲਿਓ। ਵੀਰ ਹੁਣੀ ਸਾਡਾ ਸ਼ੇਅਰ ਸੁਣਨ ਆਇਆ, ਇੰਪ੍ਰੈਸ ਹੋ ਗਿਆ ਮੁੰਡੇ ਤੋਂ, ਕਹਿੰਦੇ ਮੁੰਡਾ ਬਹੁਤ ਸੋਹਣਾ ਸ਼ੇਅਰ ਸੁਣਾਉਂਦਾ। ਲੈ ਵੀ ਹੁਣ ਜੱਸੇ ਨੰਨੂ ਚੱਲ ਜੱਸੇ ਵੀਰ, ਵੀਰ ਦੀ ਫਰਮਾਇਸ਼ 'ਤੇ ਨਾ ਪੈਸੇ ਦਾ ਨਾ ਕੁੜੀਆਂ ਦਾ ਨਾ ਦਾਰੂ ਦਾ ਨਾ ਕੁੜੀਆਂ ਦਾ, ਸਭ ਸੱਜੇ ਖੱਬੇ ਰਹਿੰਦੇ ਨੇ, ਇਹ ਭਾਰ ਨਹੀਂ ਰੱਖਦੇ ਦੁਨੀਆ ਦਾ। ਮੈਂ ਯਾਰਾਂ ਦੀ ਯਾਰੀ ਸਿਰ ਤੇ ਦੁਨੀਆ ਨੂੰ ਐਸਾ ਖੌਫ ਦਿੱਤਾ, ਤੂੰ ਰੱਖ ਸਾਂਭ ਕੇ ਬੁਲਟ ਤੇਰਾ ਮੈਨੂੰ ਰੱਬ ਨੇ ਵੀਰੇ ਬਹੁਤ ਦਿੱਤਾ। ਜੇ ਰਹਿੰਦੀ ਏ ਅੱਖ ਲਾਲ ਮੇਰੀ ਤੂੰ ਨਸ਼ਿਆਂ ਨਾਲ ਨਾ ਤੋਲ ਦਈ, ਮੈਨੂੰ ਕੋਈ ਗੁੱਸਾ ਨਹੀਂ ਗੱਲਾਂ ਦਾ, ਤੂੰ ਮੂੰਹ ਤੇ ਕੇਰਾਂ ਬੋਲ ਦਈ। ਬਸ ਬਈ ਆਡੀਅੰਸ ਵੱਧ ਹੀ ਜਾਂਦੀ ਆ ਆਪਣੀ, ਇੱਕ ਅੱਧਾ ਹੋਰ ਸੁਣਾ ਭਰ ਦੂੰ ਪੂਰੀ। ਹਾਂ ਆਡੀਅੰਸ ਵੱਧ ਗਈ, ਮੈਨੂੰ ਇੱਕ ਹੋਰ ਫਰਮਾਇਸ਼। ਤੂੰ ਕਹਿੰ ਉਹ ਮੇਰੇ ਦਿਲ ਦੀ ਰਾਣੀ ਸੀ, ਸਾਡੀ ਤਾਂ ਹੋਰ ਕਹਾਣੀ ਸੀ, ਮੈਂ ਉਹਦਾ ਰਹੂੰ ਉਹ ਮੇਰੀ ਰਹੂ, ਸਾਡੀ ਇੱਦਾਂ ਹੀ ਮੁੱਕ ਜਾਣੀ ਸੀ। ਘਮਾਣੀ ਸੀ ਨਾ ਸੋਚਿਆ ਸੀ ਉਹਨੇ ਇੱਦਾਂ ਗੇਮ ਘਮਾਣੀ ਸੀ, ਪਾਣੀ ਸੀ ਨਾ ਨੈਣਾਂ ਦੇ ਵਿੱਚ ਛੱਡ ਜਾਂਦੀ ਦੇ ਪਾਣੀ ਸੀ, ਮਾਣੀ ਸੀ ਉਹਨੇ ਗੋਦ ਮੇਰੀ ਵਿੱਚ ਨਿੱਘ ਪਿਆਰ ਦੀ ਮਾਰੀ ਸੀ, ਉਹ ਮੇਰੇ ਦਿਲ ਦੀ ਰਾਣੀ ਸੀ, ਸਾਡੀ ਤਾਂ ਹੋਰ ਕਹਾਣੀ ਸੀ। ਬਸ we'll be right back.
ਗੁੰਮ ਗਿਆ ਸੀ ਹੈ ਠੀਕ ਆ ਚਲਾ ਐਵੇਂ ਗੁੰਮੀ ਜਾਂਦਾ ਮੱਥਾ ਟੇਕੀਏ ਚੱਲ ਠੀਕ ਆ ਤੂੰ ਗੁੰਮਿਆ ਕਿਉਂ ਸੀ ਹੈ ਦੱਸ ਮੇਰੇ ਹੈਲ ਪੈ ਗਈ ਹੈਲ ਪੈ ਗਈ ਸੀ ਆਪਾਂ ਕਿਸੇ ਬਾਬਾ ਜੀ ਨੂੰ ਮਿਲਦੇ ਜਿਹੜਾ ਆਪਾਂ ਨੂੰ ਇਹਦਾ ਇਤਿਹਾਸ ਦੱਸਣ ਗੁਰੂ ਘਰ ਦਾ ਹਾਂ ਢਿੱਡ ਲੁਕ ਗਿਆ ਜੀ ਹੁਣ ਸਾਡਾ ਤੈਨੂੰ ਹੁਣ ਸਾਡੀ ਬਾਹ ਵੀ ਭਾਰੀ ਲੱਗ ਰਹੀ ਬਸ ਯਾਰੀ ਚ ਇਹੀ ਯਾਰੀ ਸੀ ਵੀ ਤੈਨੂੰ ਮੇਰੀ ਬਾਂਹ ਭਾਰੀ ਲੱਗਣ ਡਈ ਆ ਫੇਰ
ਮਾੜੀ ਗੱਲ ਆ ਤੁਹਾਡੇ ਲਈ ਇਹ ਆ ਦੇਖੋ ਇਹ ਤੂੰ ਕਿੱਥੋਂ ਸਿੱਖ ਲੈਣਾ ਵਾ ਇਹ ਬੀਨੂ ਢਿੱਲੋ ਬੋਲ ਰਿਹਾ ਜੀ ਕਿੱਥੇ ਬੋਲ ਰਿਹਾ ਇਹ ਬੀਨੂ ਢਿੱਲੋ ਇਹ ਸਿੱਖਿਆ ਨਹੀਂ ਮੈਂ ਹੀ ਸਿਖਾਇਆ ਹੈ ਤੁਹਾਨੂੰ ਸਾਰਿਆਂ ਨੂੰ ਲਦੇਨ ਦਿਖਾਈਏ ਫਿਰ ਬੰਦ ਹੋ ਗਈ ਆਹ ਦੇਖੋ ਜੀ ਲਦੀਨ Thank you.